अस्सलाम वालेकुम नाज़रीन, मैं हूँ हारून रफीक और आप देख रहे हैं होशियारियाँ। दोस्तों अब तो हम सारे ही देख रहे हैं होशियारियाँ, मैं भी देख रहा हूँ होशियारियाँ। मैं ये समझता था कि होशियारियाँ सिर्फ हम कर रहे हैं, लेकिन इस वक्त तो पाकिस्तान में हर तरफ होशियारियाँ हो रही हैं और हमें होशियार रहना पड़ेगा। अब अपने सेलफोन के माइक से होशियार रहना पड़ेगा, बगिंग से होशियार रहना पड़ेगा, इन सियासतदानों के बयानों से होशियार रहना पड़ेगा, कल के कुछ और बयान और आज के कुछ और बयान, और आते हैं किसी साजिश के तहत और होशियारी के साथ उसको मज़लूमियत में कन्वर्ट कर देते हैं। इस वक्त बहुत ज़्यादा होशियार रहना पड़ेगा। इस वक्त हर चैनल पर, हर तरफ, ख़ास तौर पे न्यूज़ चैनल्स पे बहुत होशियारियाँ हो रही हैं। और कहा यह जाता है कि जब आप इल्म हासिल करते हैं, डोंट ट्राई टू गेट बेटर ग्रेड्स बट ट्राई टू बी स्मार्ट। अगर आप होशियार हैं, अगर आप स्मार्ट हैं, तो आप ज़िंदगी के मसाइल को बहुत अच्छे तरीके से हल कर सकते हैं। इसलिए खुदा से दानाई मांगें। इल्म तो बहुत बड़ी ज़िम्मेदारी है। इल्म जब आपके पास आ जाता है तो साथ एक जिम्मेदारी आती है कि उसको इस्तेमाल कैसे करना है। अगर आपको कोई हथियार बनाना आता है तो आप किसी को कत्ल करने के लिए भी इस्तेमाल कर सकते हैं। इसलिए इल्म की बजाय दानाई मांगें, हिकमत मांगें और ख़ास तौर पे होशियार रहें। बहुत होशियार लोग बड़ी लीक्स कर रहे हैं। आइए इसी पैगाम के साथ शुरू करते हैं आज का शो। आज आपको लेके चलते हैं बाजार में और देखते हैं बाजार में क्या हो रहा है। मेरा एक छोटा सा सवाल है। देखो जी, कद दे साहब ना तो छोटा ही होना। चलो कोई ऐसी गल नहीं, ये करन तो पहले देख ली था उनका बच्ची बच्चे नू। बच्चा देखे आप मियां वाली तो कोई शेव कराउन आ जाए ना, ये छे इटा थल्ले रख के तो फिर शेव। तेरी भी दुकान देख ला, जो मर्जी तेन रक्षा टक्कर मार जावे। अच्छा जी, आपका सवाल था। मेरा सवाल ये है कि पिछले कुछ अरसे तो जी जी सफर बहुत ज्यादा बरूने मुल्क कर रहे हैं, की वजह कर दे, बर्दाश्त नहीं करते। देखे एक तो मुझे वंडरलस्ट है, एक शौक है। ये भी मेनू भी है भाई। ये तेनू जदों भी होवे ना तू पासपोर्ट लेके तो ए छाल मार। एक तो शौक है, आवारगी है, और दूसरा ये शौक है तो कोलों पाया, आवारगी तो कदों की है। अरुण साहब ये जेलस हो रहे हैं आपसे। नहीं, जेलस इसलिए नहीं हो सकते कि मुझसे ज्यादा देर ये बाहर रहे हैं। और डिस्कशन कौन कर रही है? क्यों बहुत खुश हो तो सस घर चली जाती बात। अच्छा यार, आज कोई गाहक वाहक नहीं है क्या? यार फ्रेश आई सेवियां हरून ले जा, बढ़िया ही। अच्छा दुध जी पाके खा, मौसम बहुत बढ़िया है। हां वैसे मौसम तो बड़ा अच्छा हो रहा है यार, ये बना के तो सवेरे ईद पड़ा ही। मौसम की बात हो रही थी, मुझे तो अभी से सर्दी लगना शुरू हो गया, मैंने सारे पंखे वंखे बंद कर दिए अभी। ए सर्दी का बहाना ही है, असल बिल बहुत आ गया है। सर्दियों में होगा क्या? भी होगा ये कि पंखे बंद हो जाएंगे, एसी बंद हो जाएंगे, लाइट पूरी हो जाएगी। बिल्कुल। अगर मार्च अप्रैल में इलेक्शंस हो गए तो लोग ये समझेंगे कि लाइट पूरी कर दी इन्होंने। लेकिन मैं चाहूंगा अवाम याद रखे, एक एक चीज याद रखे कि जितनी लाइट गर्मियों में इस बार गई है और जितना उसने तंग किया है, और उसके बावजूद जो बिल आए हैं, इनको कतई तौर पर मत भूलिएगा। और याद रखिएगा जब आप वोट देने जाएं तो याद रखिएगा कि आपको कितने कितने बिल आए। और सबसे पहले तो ये याद रखें कि ये शॉर्टफॉल जो है ये अचानक आ कहां से गया? अचानक सैलाब ही आया जी। नहीं देखो, सैलाब बिल्कुल आया, लेकिन हमारी तैयारी नहीं थी। आफात तो आती है ना, हमारे पास पैसा नहीं था, हमारी तैयारी नहीं थी। पैसा बाहर दे मुल्को इतना आया कि उन्होंने पक्के घर बन सकते हैं अगर सही तरीके ने पहुंचे उन्हें तक। अच्छा सलीम साहब, बात पता क्या है कि मांगे तांगे के पैसों में दोबारा आदमी खड़ा नहीं हो पाता। असल बात तो ये है कि इंसान खुद मेहनत करे, हमारा मुल्क तरक्की करे, हमारे पास अपना पैसा ही इतना हो कि हम दोबारा अपने पैरों पे खड़े हो जाए। बहुत अच्छी बात यार, साढ़े को कितना होना, अभी तो शो कराया ही गरीब मुल्क का। अच्छा वैसे गुर्बत जो है वो कहीं पे भी जस्टिफिकेशन नहीं है कि आपके अंदर सेल्फ स्टीम ना हो। खुददारी तो चाहे आप जितने मर्जी गरीब है वो होनी चाहिए। ना जी, असि इतने अपने बच्चे की रोटी कमाने जी जी साड़ी कोई बिस्ती करता नहीं, नहीं। हर बंदा राजा साहब कह के ना लेंदा। हाँ। उदो गाल कट दे जो टक ला अगले। उस तो गंदियां गाला फेर कट दे जो तो फटकड़ी ला। ये फटकड़ी फैक्ट्री है बीमारियों की जी? पूरे जी पूरे पाकिस्तान मौका चाहिए। ओ नाल हार लाउंदा। सही बात है, एक चेहरे से दूसरे चेहरे पे, दूसरे से तीसरे चेहरे पे वायरस ट्रांसफर होते हैं। हेपेटाइटिस की सबसे बड़ी वजह ऐसे बार्बर्स जो जगह जगह बैठे हैं, उनका उसी औजार को बार बार इस्तेमाल करना और खास तौर पे फटकड़ी लगाना। फटकड़ी तो पूरा इंजेक्शन है ना, जो इसका ब्लड निकाला उसको लगा दिया, तो यार ये मत किया करो भाई। असल पता हारून गल की है, सवेर दे आग दे दुकान खोली आ, गाहक एक नहीं। ए बेचारा यकीन करो मजबूर होके अपनी टेंड करता रहिंदा है। ते ऐस कुत्ती तो उठेगा ते गाहक आऊगा। पाशी दे की हाल आ,
ਬਸ ਤੇਰੇ ਸਾਹਮਣੇ ਹੀ ਆ ਭੈਣ ਮੇਰੀ, ਤੂੰ ਸੜਾ ਬੰਦਾ ਜਾਂਦਾ ਕੰਮ ਤੇ ਹੁਣ ਕਿ ਨਹੀਂ? ਹਾਏ ਕੀ ਦੱਸਾਂ, ਸਵੇਰੇ ਤੇਰੇ ਭਾਂਜੇ ਨੇ ਉਹ ਸੋਚ ਚੁੰਗਲੀਆਂ ਦੇ ਦਿੱਤੀਆਂ, ਉਹ ਤੇ ਅੱਲਾ ਕਹਿਰ ਕਰੇ ਕਿ 3-4 ਦਿਨਾਂ ਤੋਂ ਲਾਈਟ ਨਹੀਂ ਆ ਰਹੀ। ਤਾਂ ਫਿਰ ਇਹ ਬਾਤ ਇਤਨੀ ਇੰਪੋਰਟੈਂਟ ਕੀ? ਭੈਣ ਮੇਰੀ ਇਹ ਬੜੀ ਖੁਸ਼ ਨਸੀਬ ਔਰਤ ਹੈ ਜੀ, ਕੋਠੇ ਤੋਂ ਛਾਲ ਮਰਵਾ ਉਹਨੂੰ। ਰਾਜਾ ਤੂੰ ਆਪਣੇ ਭਣਵਈਏ ਦੀ ਸੁਣ ਲੈ, ਭਾਣ ਜਾ ਉਹਦਾ ਤਾਂ ਭਣਵਈਆ ਮੇਰਾ। ਕੱਲ ਤੁਹਾਡੇ ਪਨਵਈਏ ਦੇ ਉੱਤੋਂ ਟਰਾਲੀ ਲੰਘ ਗਈ ਹੈ। ਓ ਮਾਈ ਗੋਡ, ਬਚ ਗਏ ਉਹ, ਬਚ ਗਏ। ਉਹ ਪੁੱਲ ਦੇ ਥੱਲੇ ਕੰਮ ਮਿਲਿਆ ਹੋਇਆ ਸੀ ਉਹਨਾਂ ਨੂੰ। ਓ ਬਾਜੀ ਐਟਮਾਂ ਛੱਡ, ਦੱਸ ਕੀ ਲੈਣਾ। ਅੱਛਾ ਇਹ ਦੱਸ ਕੇ ਤੇਰੇ ਪਨਵਈਏ ਦੇ ਖਾਤੇ 'ਚ ਕਿੰਨੇ ਪੈਸੇ ਨੇ? ਮੇਰੇ ਪਨਵਈਏ ਦੇ ਖਾਤੇ 'ਚ ਇਹਨੇ ਨਹੀਂ ਕਿ ਤੇਰੇ ਬੰਦੇ ਦੇ ਖਾਤੇ 'ਚ ਕਾਫੀ। ਇਹ ਅੱਲਾ ਦਾ ਕਰਮ ਹੋ ਗਿਆ ਵੀ ਖਾਤੇ ਦੀ ਵਾਰੀ ਪਨਵਈਆ ਉਹਦਾ ਹੋ ਗਿਆ। ਬਾਜੀ 7,550 ਰੁਪਈਏ ਲੈਣੇ ਮੈਂ ਉਹਦੇ ਕੋਲੋਂ। ਹਾਏ ਸਿਰਫ 7,000? 7,550 ਰੁਪਈਏ? ਉਹੀ 7, ਮੈਂ ਕਿਆ ਪਤਾ ਨਹੀਂ ਕਿੰਨੇ ਪੈਸੇ ਆ। ਬਾਜੀ ਯਕੀਨ ਕਰ, 10,000 ਦੀ ਪੂਰੀ ਦੁਕਾਨ ਆ ਮੇਰੀ। ਦੇ ਦਿਆਂਗੇ ਤੇਰੇ ਪੈਸੇ ਵੀ, ਤੂੰ ਕਿਤੇ ਭੱਜੀ ਜਾ ਰਿਹਾ। ਕਦੋਂ ਦਿਓਗੇ? ਤੂੰ ਤੇ ਇੰਜ ਮੇਰਾ ਇਤਬਾਰ ਨਹੀਂ ਕਰਦਾ ਜਿਵੇਂ ਚੋਰ ਹੈ। ਇਹ ਤਾਂ ਆਪ ਉਲਟ ਬਾਤ ਕਰ ਰਹੀ ਹੈ। ਅੱਛਾ ਭੈਣ ਸਾਡੀ ਦਾ ਨਾ ਫਲਸਫਾ ਜਾ, ਇੰਜ ਡਰਦਾ ਪਿਆ ਕਿ ਜਿਵੇਂ ਕੱਲ ਨੂੰ ਖਾਤਾ ਲੈ ਕੇ ਭੱਜ ਜਾਏਗਾ। ਭਾਜੀ ਇਹ ਡਾਇਲੌਗ ਮੇਰੇ ਸੀਗੇ। ਭਾਜੀ ਮੈਂ ਇਹ ਕਹਿੰਦਾ ਕਿ ਜਿਹੜਾ ਦੇਣਾ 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 ਚਾਹੀਦਾ, ਜ਼ਿੰਦਗੀ ਦਾ ਕੋਈ ਪਤਾ ਨਹੀਂ, ਕੱਲ ਤੁਸੀਂ ਮਰ ਜਾਓ, ਪਰਸੋਂ ਤੇਰਾ ਬੰਦਾ ਮਰ ਜਾਏ। ਹੁਣ ਹਾਏ ਹਾਏ ਕਾਹਦਾ? ਆਪਣੇ ਭਣਵਈਏ ਦੇ ਬਾਰੇ ਚ ਇੰਨੀਆਂ ਗੱਲਾਂ ਕਰਦਾ, ਤੇਰਾ ਭਾਣਜਾ ਸਕੂਲ ਜਾਣ ਤੋਂ ਬੈਠਾ। ਕਿਉਂ? ਉਹਦੀ ਨੀਕਰ ਪਾਇਆ, ਉਹ ਜੂਸ ਪੀਤੇ ਬਗੈਰ ਸਕੂਲ ਹੀ ਨਹੀਂ ਜਾਂਦਾ। ਜੂਸ ਦਾ ਇੱਕ ਡੱਬਾ ਦੇ, ਤੂੰ ਮੇਰਾ ਸ਼ਗਿਰਦ ਕਰਾ ਦੇ, ਇੱਥੇ ਰੋਜ਼ ਪੀ ਲਿਆ ਕਰਿਆ। ਅੱਛਾ ਮੇਰੀ ਗੱਲ ਸੁਣੋ, ਉਹ ਜਿਹੜੀ ਪਿਛਲੇ ਦਿਨਾਂ ਇੱਕ ਬੁੱਢੀ ਆਈ ਹੈ ਮਹੱਲੇ 'ਚ, ਪ੍ਰਵੀਨ। ਅੱਲਾ ਮਾਫੀ ਦੇਵੇ ਬਈ, ਮੈਨੂੰ ਤੇ ਕੋਈ ਹੋਰ ਹੀ ਸੀਨ ਲੱਗਦਾ ਹੈ। ਲੇਕਿਨ ਆਪਾਂ ਇੱਦਾਂ ਕਦੀ ਦੇਖਿਆ ਨਹੀਂ ਮਹੱਲੇ ਦੇ, ਨਾ ਬੜਾ ਬਣ ਸਮਰ ਕੇ ਨਵੇਂ ਨਵੇਂ ਕੱਪੜੇ, ਮੇਕਅਪ, ਜੂਲਰੀ। ਯਾਰ ਆਪ ਲੋਗੋਂ ਕੋ ਇਸ ਬਾਤ ਸੇ ਆਪਕਾ ਕਿਆ ਤਾਲੁਕ ਕਿਆ ਹੈ ਆਪਕਾ? ਸਾਡਾ ਮਹੱਲਾ ਸਾਦਾ ਜਿਹਾ ਬਈ, ਇੱਦਾਂ ਦੀ ਪਰਸਨੈਲਿਟੀ ਵਾਲੀ ਜਦੋਂ ਕੋਈ ਬੰਦਾ ਬੁੰਦਾ ਇੱਥੇ ਮਹੱਲੇ 'ਚ ਆਵੇ, ਬੰਦਾ ਸੋਚਦਾ ਤਾਂ ਵੀ ਕਿ ਇਹ ਕੌਣ ਹੈ। ਆਪਣੇ ਕਾਮ ਸੇ ਕਾਮ ਰੱਖਾ। ਹੁਣ ਆ ਬਾਜੀ ਇੱਥੇ ਖੜੀ ਹੈ ਨਾ, ਇੱਥੇ ਤੱਕ ਲਸਣ ਗੰਡੇ ਦੀ ਹਮਕ ਆ ਰਹੀ ਹੈ। ਚੱਲ ਤੂੰ ਤੇ ਇੱਕ ਜੂਸ ਦਾ ਪੈਕਟ ਦੇ ਨਾ ਮੈਨੂੰ, ਇਹ ਨਵਾਂ ਖੋਲਣਾ। ਨਾ ਖੋਲੀਏ, ਮੈਂ ਵਾਪਸ ਕਰਨੇ ਆ। ਲੈ ਤੁਸੀਂ ਗੱਲ ਸੁਣ ਲਓ, ਉਹ ਜਿਹੜਾ ਸ਼ਾਕਰ ਵਿਆਹ ਕੇ ਲਿਆਇਆ, ਮੈਨੂੰ ਨੀ ਵਸਦੀ ਲੱਗਦੀ। ਸਾਡੇ ਪੂਰੇ ਮਹੱਲੇ ਦੇ ਵਿੱਚ ਕਿਤੇ ਵੀ ਟੀਵੀ ਨੀ ਰੱਖਿਆ ਸੀ, ਸਾਰੀਆਂ ਖ਼ਬਰਾਂ ਹੀ ਦਿੰਦੀ ਸੀ। ਮਾਛੀ ਆ, ਦੋ ਰੋਟੀਆਂ ਤੇ ਲਾ ਦੇ ਆਪਣੇ ਭਣਵਈਏ ਵਾਸਤੇ। ਤੂੰ ਮਾਛੀ ਨਾ ਵੀ ਕਵੇ ਤੇ ਉਹ ਕਿਹੜਾ ਕਲਿੰਟਨ ਲੱਗਦਾ। ਅੱਛਾ ਤੇਰਾ ਮਦਰੀਆਂ ਕਰਕੇ ਲਾਈ ਭਣਵਈਏ ਵਾਸਤੇ। ਦੇਖੋ ਨਾ ਮਾਸ਼ਾਅੱਲਾ, ਇੰਨਾ ਭਣਵਈਆ ਸਾਡਾ ਵਿਹਲਾ ਰਹਿੰਦਾ, ਰੋਟੀਆਂ ਵਧੀਆ ਹੀ ਲੱਗਣੀਆਂ। ਉਸਨੇ ਰੋਟੀ ਨਿਕਾਲਦੀ ਹੈ ਜੀ, ਬਗੈਰ ਲਗਾਏ ਨਿਕਾਲਦੀ ਹੈ। ਇਹ ਪਿੱਛੋਂ ਜਨਾਬ, ਇਹਨੇ ਜਿਹੜਾ ਤੰਦੂਰ ਖਰੀਦਿਆ ਨਾ, ਆਲਰੇਡੀ ਉਹ 'ਚ ਰੋਟੀਆਂ ਲੱਗੀਆਂ। ਉਹ ਕੱਲ ਦੀ ਰੋਟੀ ਮੈਂ ਵਿੱਚ ਲਾਈ ਆ ਤਾਂ ਜਿਹੜਾ ਹਲਕਾ ਰੱਖਿਆ। ਮੇਰਾ ਖਿਆਲ ਹੈ ਤੇਰੀ ਰੋਟੀ ਅਗਰਬੱਤੀ ਤੇ ਪੱਕ ਰਹੀ ਹੈ। ਉਹ ਜੇ ਤੰਦੂਰ ਦਾ ਤਾ ਹਲਕਾ ਹੈ ਤੇ ਮੂੰਹ ਨੂੰ ਕਿੱਦਾਂ ਪੈ ਗਿਆ? ਧਿਆਨ ਨਾ ਲਾਈ, ਜੇ ਮਧਰੀਆਂ ਨਾ ਹੋਈਆਂ ਚਿੱਥਣ ਲੱਗੇ ਗਾਲਾਂ ਕੱਢਦੇ ਨੇ। ਤੇ ਜੇ ਤੂੰ ਉਹਨੂੰ ਇਹ ਦੱਸਿਆ ਨਾ ਵੀ ਇਹਦੇ ਕੋਲੋਂ ਲਿਆਈ ਗਾਲਾਂ, ਉਹਨੇ ਫਿਰ ਉਹਨੂੰ ਕੋਈ ਕਰਿਆਨੇ ਵਾਲਾ ਵੀ ਪੈਸੇ ਦੇ, ਉਹ ਗਾਲਾਂ ਕੱਢਦਾ ਸੀ। ਤੂੰ ਕਿਤੇ ਭੱਜਿਆ ਜਾ ਰਿਹਾ? ਲਓ ਵਾਹ ਬਈ ਵਾਹ। ਅੱਛਾ ਰੋਟੀ ਦੇਖ ਕੇ ਮੁਝੇ ਭੁੱਖ ਲੱਗ ਰਹੀ ਬਈ। ਜਿੱਦਿਆ ਠੀਕ ਹੈ? ਅਸਲਾਮ ਅਲੈਕੁਮ ਜੀ ਭਾਜੀ। ਉਹ ਰਾਜਾ ਤੂੰ ਸੁਣਾ ਠੀਕ ਹੈ? ਕਰਮ ਅੱਲਾ ਪਾਕ ਦਾ, ਕੰਮ ਪੈ ਗਿਆ ਰਾਜਾ ਤੇ ਜ਼ਿਕਰ ਯਾਰ। ਉਹ ਹੁਕਮ ਆ, 20 ਵਰਿਆਂ ਪਿੱਛੇ ਇਹਦੇ ਛੋਟੇ ਭਰਾ ਦਾ ਵਿਆਹ ਹੈ, ਇਹਨੂੰ ਚੰਨ ਦਾ ਟੋਟਾ ਬਣਾਉਣਾ ਹੈ। ਔਰ ਤੈਨੂੰ ਪਤਾ ਮੈਂ ਪਿਛਲੇ 3 ਸਾਲ ਤੋਂ ਕੰਮ ਛੱਡ ਚੁੱਕਾ। ਝੂਠ ਬੋਲਦੇ ਹੋ, ਸਾਹਮਣੇ ਤੁਹਾਡੇ ਲਗਾ ਹੋਇਆ ਫੱਟਾ ਹੀ। ਆ ਚੰਨ ਦਾ ਟੋਟਾ ਬਣਾਉਂਦਿਆਂ ਮੈਨੂੰ ਮੌਤ ਆ ਜਾਣੀ ਹੈ। ਉਹ 10 ਰੁਪਏ ਦਾ ਤੇਰਾ ਪਾਊਡਰ ਲੱਗਣਾ, ਮੁੰਡਾ ਚੰਨ ਦਾ ਟੋਟਾ ਬਣ ਜਾਣਾ। ਓਏ 10 ਰੁਪਏ ਦਾ 10 ਸਾਲ ਲੱਗਣਾ। ਰੰਗ ਤੇ ਵੇਖ ਲੈ ਰੂਪ, ਕਿਹੜਾ ਚੰਨ ਆ ਜਿਹਦੇ 'ਚ ਬੰਬ ਚੱਲਿਆ ਹੋਇਆ? ਚਿੱਤਰ ਨਾ ਬਾਰੀ ਤਕੱਲਫ ਨਾ ਕਰੀ, ਘਰੋਂ ਅਸੀਂ ਖਾ ਕੇ ਆਏ ਹਾਂ। ਤੇਰੀ ਹੈਗੀ ਮਖੌਲ ਦੀ ਆਦਤ ਵੀਰੇ, ਮੈਂ ਇਹ ਗੱਲ ਕਰ ਰਿਹਾ। ਅੱਛਾ ਤੇਰੇ ਭਰਾ ਦਾ ਹਜੇ ਵਿਆਹ ਕਿਸ ਦਿਨ? 12 ਤਰੀਕ ਨੂੰ, 2 ਦਿਨ ਰਹਿ ਗਏ ਨੇ। 12 ਤਰੀਕ ਨੂੰ ਵਿਆਹ, ਨਵਾਂ ਖੁਸਾ ਅੱਜ ਹੀ ਪਾ ਲਿਆ ਤੂੰ ਜੇ। ਭਾਜੀ ਕਿੰਨੀ ਤਰੀਕ ਨੂੰ ਇਹਦਾ ਵਿਆਹ ਵਾ? 12 ਤਰੀਕ ਨੂੰ। ਤੇ ਹਜੇ ਕਿੰਨੇ ਦਿਨ ਹੀ ਰਹਿੰਦੇ ਰਾਜਾ, ਸ਼ੁਰੂ ਹੋ ਜਾ, ਉਹਨੇ ਉਹਦੇ ਤੀਕਰ ਕੁਛ ਨਾ ਕੁਛ ਤਾਂ ਹੋਊਗਾ ਹੀ। ਸਿਰਫ ਚਿਹਰਾ ਚੰਨ ਦਾ ਟੋਟਾ ਬਣਾਉਣਾ ਜਾਂ ਆ ਗਿੱਟੇ ਗੁੱਟੇ ਵੀ ਕੂਚਣੇ? ਅੱਛਾ ਰਾਜੀ ਗੱਲ ਪਤਾ ਕੀ ਹੈ? ਜੀ ਜੀ, ਤੈਨੂੰ ਮੇਰੀ ਆਦਤ ਤਾਂ ਪਤਾ ਹੀ, ਮੈਂ ਬਹੁਤੀ ਗੱਲ ਤਾਂ ਕਰਦਾ ਨਹੀਂ। ਅੱਛਾ ਗੱਲ ਪਤਾ ਕੀ ਹੈ? ਤੇਰੀ ਕੋਈ ਬਹੁਤੀ ਸੁਣਦਾ ਵੀ ਨਹੀਂ। ਅੱਛਾ ਗੱਲ ਇਹ ਵੀ ਛੋਟਾ ਭਰਾ ਜਿਹੜਾ ਨਾ ਮੇਰਾ, ਹਾਂਜੀ, ਉਹ ਬਹੁਤ ਜਿੱਦ ਕਰ ਰਿਹਾ ਸੀ
ਤੇਰੀ ਮੇਰੀ ਨਾ ਬਹੁਤ ਉਮਰ ਹੋ ਗਈ ਹੈ, ਹੁਣ ਮੇਰਾ ਵਿਆਹ ਕਰ ਦਿਓ। ਕਿੰਨੀ ਉਮਰ ਹੋ ਗਈ ਮਾਂ ਜਾਨ? 18 ਸਾਲ ਦਾ ਤਾਂ ਹੋ ਗਿਆ ਮੇਰੇ ਹਿਸਾਬ ਨਾਲ। ਨਹੀਂ ਹੁਣ ਬਣਦਾ ਉਹਦਾ ਕਰਨਾ, ਬਾਕੀ ਸਾਲ ਦੋ ਤਾਂ ਰਹਿ ਗਏ। ਉਹ 18 ਸਾਲ ਦਾ ਹੋ ਗਿਆ, ਅੱਲਾ ਤੋਬਾ ਕਰੇ ਹੁਣ ਬਸ। ਲੈ ਵੀ ਰਿਸ਼ਤਾ ਲੱਭ ਗਿਆ। ਅੱਛਾ ਜੀ, ਮੈਨੂੰ ਕਿਉਂ ਲੱਗਦਾ ਕਿ ਬੰਦੇ ਨੂੰ ਕਬਜ਼ ਆ? ਇਹ ਨਾ ਤੁਸੀਂ ਕਰ ਰਹੇ ਗੱਲ ਹਾਸੇ ਚ ਪਾ ਰਹੇ, ਰਿਸ਼ਤਾ ਬਹੁਤ ਵਧੀਆ। ਅੱਛਾ, ਲਓ ਜੀ ਪਰਸੋਂ ਰਿਸ਼ਤਾ ਆਇਆ ਜੀ, ਤੇ ਕੱਲ ਵਿਆਹ ਉਹਦਾ। ਤੁਸੀਂ ਬਜ਼ੁਰਗ ਦਾ ਇੱਕ ਦਿਨ ਹੋਰ ਜ਼ਾਇਆ ਕੀਤਾ। ਕੀ ਮਤਲਬ ਆ ਭਾਈ ਜੀ? ਜਿੱਦਾਂ ਹੀ ਤੁਹਾਨੂੰ ਰਿਸ਼ਤਾ ਆਇਆ ਸੀ ਨਾ, ਹਾਂਜੀ, ਉਸੇ ਵੇਲੇ ਘਰ ਜਾਣਾ ਚਾਹੀਦਾ ਸੀ। ਇਹ ਕੀ ਆਈਟਮ ਆ ਗਈ ਰਾਜਾ? ਉਹ ਮੈਨੂੰ ਤਾਂ ਸ਼ਕਲ ਤੋਂ ਹੀ ਜਰਾਇਮ ਪੇਸ਼ਾ ਜਿਹਾ ਲੱਗ ਰਿਹਾ ਸੀ। ਅੱਛਾ, ਇਸ ਹਿਸਾਬ ਨਾਲ ਨਾ ਤੇਰੇ ਤੇ 24x9 ਲੱਗਣੀ ਚਾਹੀਦੀ। ਉਹ ਬਰਹਾਲ ਰਾਣੇ ਨੂੰ ਲਾਮਾ ਦੇਣਾ ਯਾਰ, ਗੱਲ ਮਾੜੀ ਆ, ਮਹੱਲੇਦਾਰੀ ਆ। ਯਾ ਅੱਲਾ, ਖੈਰ ਕੋਈ ਗੱਲ। ਅਸਲਾਮ ਅਲੈਕੁਮ ਭਾਈ ਜਾਨ। ਵਾਲੇਕੁਮ ਸਲਾਮ। ਮੈਂ ਨਾ ਤੁਹਾਡੇ ਕੋਲੋਂ ਰਾਸ਼ਨ ਲੈਣ ਆਈ ਆ। ਤੁਸੀਂ ਬਾਜੀ ਉਹ ਨਹੀਂ ਰਾਣਾ ਸਾਹਿਬ ਦੇ ਘਰ ਆਏ, ਤੁਸੀਂ ਕਿਰਾਏਦਾਰ ਨਵੇਂ ਆ? ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ, ਉਧਰ ਲੈ ਲਓ ਜੋ ਚਾਹੀਦਾ ਦੱਸੋ। ਅੱਛਾ ਭਾਈ, ਨਾ ਵੇਖੋ ਜ਼ਰਾ ਲਿਸਟ ਚੈੱਕ ਕਰੋ। ਰਾਣਾ ਸਾਹਿਬ ਦੇ ਆ ਉੱਥੇ ਘਰ ਦੇ ਕਿਰਾਏਦਾਰ। ਜੀ ਭਾਈ, ਬਾਜੀ ਬੇਫਿਕਰ ਹੋ ਜਾਓ, ਇਹ ਮੈਂ ਕਹਿੰਦੇ ਹੋ ਤਾਂ ਘਰ ਛੱਡਣਾ। ਜੀ ਜੀ, ਤੁਸੀਂ ਘਰ ਛੱਡ ਦੇਣਾ। ਤੇ ਦੂਸਰੀ ਗੱਲ ਹੈ ਕਿ ਮੇਰਾ ਸ਼ੋਹਰ ਆਣੇ ਵਾਲਾ ਹੀ ਆ, ਉਹ ਤੁਹਾਨੂੰ ਨਾ ਪੈਸੇ ਦੇ ਦੇਵੇਗਾ। ਤੇ ਤੁਹਾਡੇ ਸ਼ੋਹਰ ਕਿੱਧਰ ਗਏ ਨੇ ਜੀ? ਮੇਰਾ ਸ਼ੋਹਰ ਜ਼ਰਾ ਬਾਹਰ ਗਿਆ। ਇਹ ਤੁਹਾਡਾ ਵਹਿਮ ਆ, ਉਹ ਅੰਦਰ ਗਿਆ। ਚਲੋ ਸਾਨੂੰ ਕੀ ਬਾਜੀ, ਅਸੀਂ ਸਮਾਨ ਦੇ ਦਿੰਦੇ ਆ। ਅੱਛਾ ਭਾਈ ਜਾਨ, ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਣੀ ਸੀਗੀ। ਇੱਥੇ ਕੋਈ ਲੇਡੀ ਸੈਲੂਨ ਨਹੀਂ ਹੈਗਾ ਕਿਤੇ? ਹੱਲੇ ਵੀ ਤੁਹਾਨੂੰ ਜ਼ਰੂਰਤ ਲੇਡੀ ਸੈਲੂਨ ਦੀ? ਕਿਉਂ? ਆਪਣਾ ਸਵਾਂਦਾ ਵੇਖੇ, ਸੁਰਖੀ ਪਾਊਡਰ, ਲਾਲੀਆਂ ਤੇ ਕਾਂਟੇ ਸ਼ਾਂਟੇ। ਤੂੰ ਇਹਨਾਂ ਨੂੰ ਵੇਖੀ ਜਾ, ਤੂੰ ਘਰ ਜਾ ਕੇ ਸਾਡੇ ਭੜਵਈਏ ਨੂੰ ਤੇ ਵੇਖ। ਅੱਛਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਨਾ ਆਪਣੇ ਬੰਦੇ ਦਾ ਫੇਸ਼ੀਅਲ ਕਰਵਾਉਣਾ, ਹਾਈਡਰਾ ਫੇਸ਼ੀਅਲ ਵੀ ਕਰਦੇ ਤੁਸੀਂ? ਅਗਰ ਭੈਣ ਮੇਰੀ ਇਹ, ਮੈਂ ਇਹ ਰਿਸਕ ਲੈਂਦਾ ਨਾ ਤਾਂ ਮੈਂ ਕਦੋਂ ਦਾ ਲੈ ਚੁੱਕਾ ਹੁੰਦਾ। ਅੱਛਾ, ਉਹਨਾਂ ਦੀ ਨਾ ਸਕਿਨ ਤੇ ਖੁਸ਼ਕੀ ਬੜੀ ਹੈ, ਤੇ ਮੈਂ ਇਸ ਲਈ ਪੁੱਛਿਆ ਕਿ ਤੁਸੀਂ ਹਾਈਡਰਾ ਫੇਸ਼ੀਅਲ ਕਰ ਦਿੰਦੇ ਹੋ? ਤੇ ਬਾਜੀ ਖੁਸ਼ਕੀ ਰਹਿਣ ਦੇ, ਤੁਸੀਂ ਉਹਦੇ ਮੂੰਹ ਤੇ ਕਿਹੜਾ ਧਨੀਆ ਬੀਜਣਾ? ਅੱਛਾ, ਰੋਟੀ ਵਾਲੇ ਭਾਈ, ਹਾਂਜੀ ਹਾਂਜੀ, 8 ਰੋਟੀਆਂ ਲਾ ਦਿਓ। ਤੁਸੀਂ ਦੋਨੋਂ ਮੀਆਂ ਬੀਵੀ ਨੇ ਖਾਣੀਆਂ? ਹਾਂਜੀ। ਤੇ ਕਿਸ ਦਿਨ ਖਾਣੀਆਂ? ਤਾਂ ਹੁਣੇ ਖਾਵਾਂਗੇ ਅਸੀਂ। ਮੈਂ ਆਲੂ ਕੀਮਾ ਬਣਾ ਕੇ ਆਈ ਹਾਂ ਆਪਣੇ ਘਰ। ਬਾਜੀ ਕਿੰਨੀਆਂ ਰੋਟੀਆਂ ਲਵਾਉਣੀਆਂ ਜੀ? 8 ਰੋਟੀਆਂ। ਮੈਂ ਇਹਨੂੰ ਇੱਕ ਵਾਰੀ ਪਰੌਂਠਾ ਲਾਉਣ ਦਾ ਕਿਹਾ ਸੀ ਬਾਜੀ ਜੀ, ਕਿ ਮੇਰਾ ਮੁੰਡਾ ਸਕੂਲੇ ਚੱਲਾ, ਅਲਹਮਦੁਲਿਲਾ ਉਹਨੇ BA ਕਰ ਲਿਆ, ਹਾਲੇ ਪਰੌਂਠਾ ਨਹੀਂ ਲੱਗਾ। ਵਧੀਆ ਪਰੌਂਠਾ ਤਾਂ ਇੱਦਾਂ ਹੀ ਲੱਗਦਾ ਨਾ। ਅੱਛੀਆਂ ਜਿਹੀਆਂ ਰੋਟੀਆਂ 8 ਲਾ ਕੇ ਨਾ ਤੁਸੀਂ ਮੇਰੇ ਘਰ ਹੀ ਖਿਲਾ ਦੇਣਾ, ਰਾਸ਼ਨ ਘਰ ਪਹੁੰਚਾ ਦੇਣਾ। ਪਹੁੰਚਾ ਦਿਆਂਗਾ ਜੀ, ਬੇਫਿਕਰ। ਬਹੁਤ ਸ਼ੁਕਰੀਆ। ਤੇ ਤੁਸੀਂ 8 ਰੋਟੀਆਂ ਲਾ ਦੇਣਾ। ਮੈਂ ਪਹੁੰਚਾ ਦੂੰਗਾ। ਚਲੋ ਜੀ, ਬਹੁਤ ਸ਼ੁਕਰੀਆ। ਨਾਸ਼ੀਦ ਦੇ, ਮੇਰੇ ਘਰ ਤੇ ਕਦੇ ਸਮਾਨ ਨਹੀਂ ਪਹੁੰਚਾਇਆ ਤੂੰ। ਓਏ, ਅਸੀਂ ਨਹੀਂ ਦੇਣਾ ਇਹਨਾਂ ਨੂੰ ਸਮਾਨ ਸਮੂਨ, ਨਵੇਂ ਬੰਦੇ ਨੇ, ਬੰਦਾ ਉਹਦਾ ਪੁਲਿਸ ਫੜ ਕੇ ਲੈ ਗਈ ਆ। ਮੈਂ ਘਰ ਸਮਾਨ ਦੇਣ ਜਾਵਾਂ, ਮੈਨੂੰ ਵੀ ਫੜ ਲੈਣ। ਬਿਲਕੁਲ ਸਹੀ, ਮੈਂ ਨਹੀਂ ਜਾਣਾ ਜੁਣਾ। ਨਾ ਜੀ ਨਾ, ਆ ਪਈ ਉਹਦੀ ਲਿਸਟ। ਕਿਸੇ ਸੂਰਤ ਵੀ ਬਾਹਰ ਰੋਟੀਆਂ ਨਹੀਂ ਪਹੁੰਚਾਉਣੀਆਂ, ਪੈਸੇ ਕਿੰਨੇ ਲੈਣੇ ਆ? ਨੌਜਵਾਨ ਭਰਾ ਹੋ ਤੇ ਤੁਸੀਂ ਮਿਲ ਕੇ ਰਾਣੇ ਨੂੰ ਬੁਲਾਓ ਨਾ, ਗੱਲ ਕਰੀਏ ਉਹਦੇ ਨਾਲ। ਅਸੀਂ ਕਿੱਡੀ ਚਲਾਕ ਆਏ ਹੈ, ਇਹਨੂੰ ਮੁਸਤਸਨਾ ਕਰਾਰ ਦੇਤਾ ਵੀ ਰਾਣੇ ਨੂੰ ਹੁਣ ਮੈਂ ਬੁਲਾਉਣਾ। ਮੈਂ ਰਾਣਾ ਨੂੰ ਪੁੱਛਦਾ ਵੀ ਇਹ ਕੌਣ ਲੋਕ ਆ, ਕੋਈ ਇਹਨਾਂ ਦਾ ਕੋਈ ਡਾਇਓ ਬਟ ਜਿਹੜਾ ਸਾਨੂੰ ਤਾਂ ਪਤਾ ਲੱਗੇ। ਡਾਇਓ ਬਟਾ, ਹਲੋ, ਕਿੰਨੀ ਉਮਰ ਆ ਬਾਕੀ ਦੀ? ਰਾਣਾ ਸਾਹਿਬ ਆ ਹੀ ਗਏ। ਸਾਹਿਬ, ਇੱਕ ਤਾਂ ਇੱਥੇ ਤੁਸੀਂ ਗਲਤ ਲੋਕਾਂ ਨੂੰ ਕਰ ਦਿੱਤਾ, ਔਰ ਉੱਤੋਂ ਤੁਸੀਂ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰ ਰਹੇ। 20 ਸਾਲ ਹੋ ਗਏ ਇੱਥੇ ਰਹਿੰਦੇ ਆ ਸਾਨੂੰ ਰਾਣਾ ਸਾਹਿਬ, ਅਸੀਂ ਕਦੇ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ, ਲੇਕਿਨ ਅੱਜ ਅਸੀਂ ਕਰਨਾ। ਇਹ ਕਿਰਾਏਦਾਰ ਚੰਗੇ ਨਹੀਂ ਹੈਗੇ, ਅੱਜ ਤੱਕ ਪੁਲਿਸ ਨਹੀਂ ਆਈ ਸਾਡੇ ਮੁਹੱਲੇ 'ਚ। ਗੱਲ ਇਹ ਆ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਲੈਕਸ਼ਨਾਂ 'ਤੇ ਖਲੋ ਜਾਂ, ਤੇ ਠੀਕ ਹੈ, ਤੁਹਾਡਾ ਜਿਵੇਂ ਫੈਸਲਾ ਮਨਜ਼ੂਰ ਆ। ਹਾਂਜੀ ਹਾਂਜੀ, ਇਹ ਮਸਤ ਰਾਣਾ, ਸਾਡੀ ਗੱਲ ਪੱਲੇ ਪੈ ਰਹੀ ਏ। ਆਹੋ ਆਹੋ, ਜਦੋਂ ਤੁਸੀਂ ਸਾਰੇ ਮੇਰੇ ਨਾਲ ਸਪੋਰਟ ਕਰੋਗੇ ਤਾਂ ਮੈਂ ਬਣ ਹੀ ਜਾਣਾ MPA। ਮੈਂ ਸਮਝ ਗਿਆ ਰਾਣੇ ਦਾ। ਰਾਣਾ ਸਾਹਿਬ, ਕਿਰਾਏਦਾਰ ਨਹੀਂ ਚੰਗੇ ਤੁਹਾਡੇ। ਕੌਣ? ਜਿਹੜੇ ਹੁਣੇ ਇੱਥੋਂ ਲੰਘੇ ਨਾਲ ਪੜੋਸੀ, ਉਹ SHO ਸਾਹਿਬ। ਹਾਂ, ਮੈਂ ਤੁਹਾਨੂੰ ਪਹਿਲੇ ਕਹਿੰਦਾ ਸੀ ਵੀ ਇਹਦੇ ਚਿਹਰੇ ਦਾ ਨੂਰ ਦੱਸਦਾ ਕੋਈ ਅਫਸਰ ਹੈ। ਮੁਕੰਮਲ ਹੋਈਆਂ ਨਾ, ਉਹਨੇ DSP ਹੋ ਜਾਣਾ।
ਆਦਾ ਸਾਰਾ ਲਿਸਟ ਦੇ ਮੁਤਾਬਕ ਸਮਾਨ ਤਿਆਰ ਕਰਤਾ ਜੀ। ਵੈਰੀ ਗੁੱਡ ਰਾਣਾ ਸਾਹਿਬ, ਲਈ ਜਾਣਾ ਚਾਹੁੰਦੇ ਆ? ਬੱਚੇ ਇਹ ਬਹੁਤ ਅੱਛਾ ਹੋ ਗਿਆ, ਕੋਈ ਮੋਹਤਬਰ ਬੰਦਾ ਮੁਹੱਲੇ 'ਚ ਆ ਗਿਆ। ਇੱਥੇ ਇਕੱਲਾ ਮੈਂ ਬਹੁਤ ਬੋਰ ਹੋ ਰਿਹਾ ਸੀ। ਬਹੁਤ ਘਰ ਹੈ, ਬੱਚੇ ਸਕੂਲੋਂ ਛੁੱਟੀ ਹੁੰਦੀ ਸੀ, ਤੈਨੂੰ ਵੱਟੇ ਵੱਟੇ ਮਾਰਦੇ। ਓਹੋ ਭਾਈ ਜਾਨ, ਲੋ ਬਾਜੀ ਮੈਂ ਤੇ ਆਉਣ ਹੀ ਲੱਗਾ ਸੀ, ਤੁਸੀਂ ਆਪ ਹੀ ਆ ਗਏ ਹੋ। ਮੈਂ ਇੰਤਜ਼ਾਰ ਕਰ ਕਰ। ਇਹ ਫੜੋ ਬਾਜੀ ਸਮਾਨ ਲਿਸਟ ਦੇ ਮੁਤਾਬਕ। ਇੱਕ ਜੀ ਮੈਂ ਆ ਲਓ ਬਾਜੀ ਆ ਲਓ, ਇਹ ਆ ਤੁਸੀਂ ਇਸਤੇਮਾਲ ਕਰਨੀ ਹੈ, ਤੁਹਾਡਾ ਚਿਹਰਾ ਐਸਾ ਗਲੋ ਕਰੇਗਾ ਇਹਦਾ ਹਿਸਾਬ ਕੋਈ ਨਹੀਂ। ਰੋਟੀਆਂ ਵੀ ਦੇ ਆ ਭਾਈ। ਹਾਂਜੀ ਰੋਟੀਆਂ, ਆ ਜਾਓ ਬਾਜੀ, ਲਾ ਕੇ ਰੱਖੀਆਂ ਵਾ ਮੈਂ ਤੇ ਸਾਹਿਬ ਨਹੀਂ ਰੋਟੀਆਂ। ਇਹ ਦੋ ਲੈ ਜਾਓ, ਕਿਸ਼ਤਾਂ ਤੇ ਦਿੰਦਾ ਰੋਟੀਆਂ। ਆ ਜਿਹੜਾ ਧਿਆਨ ਨਾਲ ਗਰਮ ਗਰਮ ਲਾਈਆਂ ਵਾ, ਕੋਈ ਨਹੀਂ। ਆ ਤੇ ਬਾਜੀ ਪੈਸੇ ਦਾ ਫਿਕਰ ਨਹੀਂ ਕਰਨਾ, ਤੇਰੇ ਭਰਾ ਦਾ ਤੰਦੂਰ ਆ। ਅੱਛਾ ਜੀ ਭਾਈ ਜਾਨ, ਬਹੁਤ ਸ਼ੁਕਰੀਆ, ਅੱਲਾ ਹਾਫਿਜ਼। ਕੋਈ ਗੱਲ ਨਹੀਂ, ਹੋਰ ਵੀ ਕੋਈ ਮਸਲਾ ਮੁਸਲਾ ਹੋਵੇ ਤਾਂ ਦੱਸ ਦੇਣਾ। ਵਾਲੇਕੁਮ ਸਰ। ਅਸਲਾਮ ਅਲੈਕੁਮ ਜੀ। ਅਸਲਾਮ ਅਲੈਕੁਮ। ਵਾਲੇਕੁਮ ਸਲਾਮ। ਹਜ਼ੂਰ ਕੀ ਹਾਲ ਹੈ ਜਨਾਬ? ਠੀਕ ਹੈ, ਅੱਲਾ ਤੁਹਾਡੀ ਜ਼ਿੰਦਗੀ ਕਰੇ, ਮਾਲਕ ਤੁਹਾਨੂੰ ਮਾਸ਼ਾਅੱਲਾ ਜੀ, ਕੀ ਬਾਤ ਹੈ, ਉਮਰ ਦੇਵੇ, ਚਿਹਰੇ ਦਾ ਰੋਹ ਵੇਖੋ, ਬਹੁਤ ਹੀ ਨਫੀਸ। ਤੁਹਾਡੇ ਸਾਹਿਬ ਰੋਟੀਆਂ ਘਰ ਪਹੁੰਚਾਤੀਆਂ ਜੀ, ਮੈਂ ਦੇਖ ਲਓ ਐਸਐਚਓ ਹੋ ਕੇ ਵੀ ਇੰਜ ਬਹਿ ਗਏ ਆਜ਼ਦੀ ਦੇ ਨਾਲ ਜਿਵੇਂ ਮੁਜਰਮ ਹੁੰਦੇ। ਭਾਈ ਦੇਖੋ ਨਾ ਤੁਸੀਂ ਵੀ, ਤਿੰਨ ਫੁੱਲ ਲੱਗੇ ਹੁਣ ਬੰਦੇ ਨੂੰ ਤੇ ਬੰਦਾ ਜ਼ਮੀਨ ਤੇ ਬਹਿ ਜਾਏ। ਤਿੰਨ ਫੁੱਲ ਲੱਗੇ ਹੁਣ, ਭੋਰਾ ਮਿੱਟੀ ਵੀ ਲੱਗ ਜਾਏ ਤਾਂ ਕਿਹੜਾ ਰੋਣਾ? ਉਹ ਗੱਲ ਕਿਹਦੀ ਕਰਨ ਡਏ ਹੋ? ਐਸਐਚਓ ਸਾਹਿਬ ਸਿੱਧੀ ਅਫਸਰਾਂ ਦੀ। ਓਏ ਇਹ ਐਸਐਚਓ ਕਿਦੋਂ ਹੈ? ਐਸਐਚਓ ਤਾਂ ਉਹ ਹੈ। ਅੱਛਾ ਅੱਛਾ, ਉਹ ਉਹਦੀ ਬੀਵੀ ਹੈ ਸਮਾਨ ਲੈ ਗਈ ਜਿਹੜੀ? ਉਹ ਨਹੀਂ ਨਹੀਂ, ਹਾਂ ਉਹ ਬੀਵੀ ਇਹਦੀ ਹੈ। ਤੇਰੇ ਸਮਾਨ ਦੇ ਮਾਮਲੇ ਚ ਵੀ ਮੁਕੱਦਰ ਅੱਛੇ ਆ। ਉਹ ਤੂੰ ਕਿੱਡੀ ਆਜ਼ਦੀ ਵਾਲਾ, ਥੱਲੇ ਪਾ ਥੱਲੇ ਪਾ ਯਾਰ, ਉੱਚੀ ਬੈਠਾ ਹੋਇਆ। ਮੇਰੀ ਬੁੱਢੀ ਆ ਕਿੱਥੇ ਆ? ਉਹ ਸਮਾਨ ਲੈ ਕੇ ਤੇਰਾ ਇਹ ਸਮਾਨ ਬਣਦਾ? ਸ਼ਕਲੋਂ ਹੀ ਇੰਜ ਦਾ ਲੱਗਦਾ ਹੈ। ਇਹ ਤੁਸੀਂ ਕਿਰਾਏਦਾਰ ਰੱਖੇ ਆ? ਕੌਣ ਜੀ? ਆ ਜਿਹੜਾ ਉਹ ਰਾਣਾ ਸਾਹਿਬ। ਹਾਂਜੀ ਹਾਂਜੀ, ਇਹਨੂੰ ਮੈਂ ਫੱਦਿਆ ਤਾਂ ਮਨਸ਼ਾਦ ਫਰੋਸ਼ ਹੈ। ਚੱਕ ਪੈਦਾ ਓਏ, ਤੂੰ ਚਰਸ ਵੇਚਦਾ? ਹਾਂਜੀ, ਇਹਨੂੰ ਦੱਸ ਇਹਨੇ ਪੀਣੀ ਹੈ। ਨਾਜ਼ਰੀਨ ਵਕਤੋਂ ਇੱਕ ਛੋਟੇ ਜਿਹੇ ਬ੍ਰੇਕ ਹੈ, ਕਹੀਂ ਮੈਂ ਜਾਏਗਾ, ਵੀ ਮਿਲਤੇ ਹੈ ਬ੍ਰੇਕ ਕੇ ਬਾਅਦ। ਆਪ ਇਸ ਕੋ ਕਹੇ ਨਾ, ਤੇਰਾ ਪਾਂਜਾ ਸਕੂਲ ਜਾਣ ਤੋਂ ਬੈਠਾ ਹੈ ਤੇ ਇੱਕ ਸਾਸ਼ੇ ਦੇ ਦੇ, ਕਿਸੇ ਵੀ ਚੀਜ਼ ਦਾ ਕੋਈ ਸਾਸ਼ੇ ਮੰਗ ਲਓ। ਤੇਰਾ ਪਣਵੰਜਾ ਦੇਖੀ ਓਏ, ਓ ਜਾਕੂ ਓਏ। ਵੈਲਕਮ ਬੈਕ ਨਾਜ਼ਰੀਨ ਜੀ, ਇਰਜ਼ਾ ਕੀ ਖਬਰ ਹੈ ਅੱਜ? ਖਬਰ ਹੈ ਕਿ ਭੂਤ ਬਣਕਰ ਲੋਗੋ ਕੋ ਡਰਾਨੇ ਵਾਲਾ ਟਿਕਟੋਕਰ ਮੁਹੱਲੇਦਾਰੋਂ ਕੇ ਹੱਥੇ ਚੜ ਗਿਆ। ਅੱਛਾ, ਅੱਜ ਕੱਲ ਐਸੇ ਬਹੁਤ ਹੱਥੇ ਚੜ ਰਹੇ ਹੈ, ਔਰ ਇਹ ਲਿਟਰਲੀ ਮੇਰੇ ਸਾਥ ਹੁਆ। ਮਤਲਬ ਮੈਂ ਆਪਣੇ ਘਰ ਜਾ ਰਹਾ ਥਾ, ਐਂਡ ਆਈ ਰੀਅਲਾਈਜ਼ਡ ਕਿ ਯਹਾਂ ਸੜਕ ਪੇ ਨਾ ਇੱਕ ਦੋ ਮੁਝੇ ਕੋਈ ਚੁੜੈਲ ਟਾਈਪ ਕੀ ਆਈਟਮਸ ਨਜ਼ਰ ਆਈ, ਔਰ ਜਬ ਮੈਨੇ ਦੇਖਾ ਤੋ ਵਾਕਈ ਥੀ। ਤੋ ਫਸਟ ਇੰਸਟੈਂਸ ਵਾਸ ਕਿ ਦੇਰ ਇਜ਼ ਸਮਥਿੰਗ ਰੋਂਗ ਵਿਦ ਦਿਸ ਪਲੇਸ, ਬਟ ਜਬ ਮੈਨੇ ਦੇਖਾ ਉਨਕੇ ਲਾਫਟਰਸ ਔਰ ਉਨਕੇ ਕੈਮਰੇ ਸ਼ੈਮਰੇ, ਤੋ ਆਈ ਰੀਅਲਾਈਜ਼ਡ ਕਿ ਬਈ ਚੁੜੈਲ ਬਣਕਰ ਉਹ ਦੋ ਖਵਾਤੀਨ ਵਹਾਂ ਪੇ ਆਪਣੀ ਟਿਕਟੋਕਸ ਬਣਾ ਰਹੀ ਥੀ। ਇਹ ਐਕਚੁਅਲੀ ਫੁਕਦਾਨ ਹੈ ਕੰਟੈਂਟ ਕਾ, ਕੁਛ ਕੰਸਟਰਕਟਿਵ ਨਹੀਂ ਹੈ ਇਸਕੇ ਅੰਦਰ। ਇਹਲੀ ਚੜੇਲ ਹੋਣੀ ਹੈ ਜਿਹਦਾ ਕੋਈ ਡਾਇਰੈਕਟਰ ਵੀ ਹੋਣਾ ਨਾਲ। ਤੋ ਆਈ ਰੀਅਲਾਈਜ਼ਡ ਕਿ ਲੋਕ ਇਹ ਚੀਜ਼ਾਂ ਦੇਖ ਰਹੇ ਹਨ, ਕਲਿੱਕ ਬੇਟ ਕੇ ਤੌਰ ਪੇ ਇਹ ਚੀਜ਼ਾਂ ਬਹੁਤ ਅੱਛੀ ਹੈ। ਆਪ ਵੈਸੇ ਗੌਰ ਕਰੇ ਤੋ ਯੂਟਿਊਬ ਕੇ ਉੱਪਰ ਬਹੁਤ ਸੇ ਦੁਨੀਆ ਕੇ ਬੜੇ ਬੜੇ ਪ੍ਰੋਫੈਸਰਸ ਜੋ ਬੜੀ ਬੜੀ ਯੂਨੀਵਰਸਿਟੀਜ਼ ਮੇ ਪੜ੍ਹਾਤੇ ਹੈ, ਉਨਕੀ ਵੀਡੀਓਜ਼ ਪੜ੍ਹੀ ਹੈ, ਉਸਕੇ ਵਿਊਜ਼ ਕਿਤਨੇ? 4 ਸਾਲ ਮੇ 1000 ਵਿਊਜ਼, 1500 ਵਿਊਜ਼, 5 ਸਾਲੋਂ ਮੇ 400 ਸਬਸਕ੍ਰਾਈਬਰ, 500। ਔਰ ਆਪ ਬਸ ਇੱਕ ਕਾਲੀ ਵੀਡੀਓ ਲਗਾ ਦੇ ਔਰ ਲਿਖ ਦੇ ਬਾਜ਼ਾਰ ਮੇ ਯੇ ਕਿਆ ਹੋ ਗਿਆ, ਔਰ ਬੱਚੇ ਨਾ ਦੇਖੇ ਤੋ ਹਰ ਆਦਮੀ ਦੇਖੇਗਾ ਉਸਕੋ ਚਲਾ ਕੇ। ਇੱਕ ਡਿਜੀਟਲ ਚੈਨਲ ਹੈ, ਉਸਤੇ ਇੱਕ ਵੀਡੀਓ ਲਗਾਈ ਕਿ ਕੱਲ ਕਿਆਮਤ ਆਨੇ ਵਾਲੀ ਹੈ, ਲੇਕਿਨ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੇ। ਇੱਕ ਐਸਾ ਟਿਕਟੋਕਰ ਆ ਗਿਆ ਹੈ ਜੋ ਯੇ ਕਹਿਤਾ ਹੈ, ਔਰ ਯੂਟਿਊਬਰ ਵੀ ਹੈ ਗਾਲਿਬਨ ਵੋ, ਜੋ ਯੇ ਕਹਿਤਾ ਹੈ ਕਿ ਮੈਂ ਟਾਈਮ ਟ੍ਰੈਵਲਰ ਹੂੰ। 2671 ਸੇ ਆਇਆ ਹੈ ਵੋ, ਵਹਾਂ ਸੇ ਆਇਆ ਹੂੰ, ਔਰ ਵੋ ਕੁਛ ਪ੍ਰੈਡਿਕਸ਼ਨਸ ਵੀ ਕਰ ਰਹਾ ਹੈ। ਵੋ ਕਹਿਤਾ ਹੈ ਕਿ ਬਹੁਤ ਸਾਰੇ ਇਵੈਂਟਸ 2022 ਕੇ ਆਖਿਰ ਮੇ ਔਰ 2023 ਕੇ ਸ਼ੁਰੂ ਮੇ ਹੋਨੇ ਵਾਲੇ, ਯੇ ਮੇਰਾ ਮਕਸਦ ਥਾ ਅਬ ਆਨੇ ਕਾ। ਦੇਖੀਏ ਬਾਤ ਯੇ ਹੈ ਕਿ ਜਬ ਵੀ ਕੋਈ ਆਦਮੀ ਆਪਕੋ ਕੋਈ ਪਿਚ ਦੇ, ਵੋ ਸੇਲਸ ਪਿਚ ਹੋ, ਵੋ ਕੋਈ ਉਸਕਾ ਆਪਣਾ ਨਜ਼ਰੀਆ ਹੋ, ਕੁਛ ਵੀ ਹੋ, ਤੋ ਆਪ ਯੇ ਜ਼ਰੂਰ ਨੋਟ ਕਰੇ ਕਿ ਵੋ ਐਂਡ ਪੇ ਮੰਗ ਕਿਆ ਰਹਾ ਹੈ ਆਪਸੇ। ਹਾਂ, ਉਸਨੇ ਕਹਾ ਹੈ ਕਿ ਮੈਂ ਆਪਣਾ ਫੇਸ ਰਿਵੀਲ 1 ਮਿਲੀਅਨ ਫੋਲੋਅਰਸ ਪੇ ਕਰੂੰਗਾ। ਐਗਜ਼ੈਕਟਲੀ, ਅਗਰ ਇਤਨਾ ਹੀ ਵੋ 600 ਸਾਲ ਬਾਅਦ ਸੇ ਆਇਆ ਹੈ ਤੋ ਵੋ ਯਹਾਂ ਆ ਕੇ ਤਰਲੇ ਡਾਲ ਰਹਾ ਹੈ ਕਿ ਯਾਰ 1 ਮਿਲੀਅਨ ਲੋਕ ਮੁਝੇ ਸਬਸਕ੍ਰਾਈਬ ਕਰ ਲੈਂ। ਔਰ ਇਸ ਤਰ੍ਹਾਂ ਕੀ ਪ੍ਰੈਡਿਕਸ਼ਨਸ ਤੋ ਹੋਤੀ ਰਹਤੀ ਹੈ, 2022 ਜਾਂ 23 ਕੇ ਐਂਡ ਪੇ ਕੁਛ ਹੋਗਾ। ਜੀ ਜੀ, ਕੁਛ ਨਾ ਕੁਛ ਤੋ ਹੋਗਾ, ਹੋ ਜਾਤਾ ਹੈ। ਔਰ ਐਸੇ ਬਹੁਤ ਸੇ ਲੋਕ ਤਾਰੀਖ ਮੇ ਗੁਜ਼ਰੇ ਹੈ ਜੋ ਉਲਟੀ ਸਿੱਧੀ ਬਾਤਾਂ ਲਿਖ ਗਏ, ਅਬ ਆਪਕੀ ਮਰਜ਼ੀ ਹੈ ਉਸਕੋ ਜੈਸੇ ਮਰਜ਼ੀ ਇੰਟਰਪ੍ਰੇਟ ਕਰ ਲੈਂ। ਆਪ ਕੁਛ ਕਹਿਣਾ ਚਾਹ ਰਹੀ? ਜੀ, ਮੈਂ ਪੁੱਛਣਾ ਇਹ ਚਾਹ ਰਹੀ ਸੀ, ਜਿਸ ਕੀ ਅਭੀ ਬਾਤ ਹੋਈ ਹੈ ਕਿ ਵੋ ਭੂਤ ਵੀ ਔਰ ਟਿਕਟੋਕਰ ਵੀ ਹੈ, ਫਿਰ ਪਕੜਾ ਕੈਸੇ ਗਿਆ? ਇਹ ਐਸੇ
ਦੇਖ ਲਾ ਹੁਣ ਧਿਆਨ ਨਾਲ, ਫੇਰ ਨਾ ਪੁੱਛੀ ਫੇਰ ਸਵਾਲ। ਭਾਈਜਾਨ ਕੋ ਮਿਹਰਬਾਨੀ ਕਰੋ, ਤੁਸੀਂ ਇੱਥੇ ਦੰਦ ਕੱਢੀ ਜਾਂਦੇ ਹੋ ਜੀ, ਇਹ ਸਾਨੂੰ ਗੈਟਅਪ ਕਰਕੇ ਬਿਠਾਇਆ ਕੋ, ਅਸੀਂ ਆਡੀਅੰਸ ਨਾਲ ਨਹੀਂ ਆਏ, ਸਾਡੀ ਸੁਣੋ ਸਾਡੇ ਨਾਲ ਕੀ ਹੋਇਆ। ਆਪ ਕੌਣ ਹੈ? ਪਰ ਇਹ ਟਿਕਟੋਕਰ ਨੇ ਇਹ ਭਾਈਜਾਨ ਹੈ ਜਿਹੜਾ ਨਾ, ਭਾਈ ਮੈਂ ਜਿੰਨ ਬਣਿਆ ਸੀ ਇਹਨਾਂ ਨੇ ਮਾਰ ਮਾਰ ਕੇ ਚਿੱਤਰ ਮੇਰੇ ਜਿੰਨ ਕੱਢਤੇ। ਭਾਈ ਇੱਥੇ ਮਜ਼ਾਕ ਵੀ ਮਹਿੰਗਾ ਪੈ ਜਾਂਦਾ, ਬਾਹਰ ਦੇ ਮੁਲਕਾਂ 'ਚ ਦੇਖ ਕੇ ਲੋਕ ਪ੍ਰੈਂਕ ਕਰਦੇ ਆ, ਅੱਗੇ ਲੋਕ ਹੱਸਦੇ ਆ, ਸਾਨੂੰ ਲੋਕ ਚਿੱਤਰ ਮਾਰਨ ਲੱਗ ਪਏ। ਮੈਨੂੰ ਇੰਨਾ ਮਾਰਿਆ ਤੇ ਤੇਰੇ ਹੋਰ ਜਿੰਨ ਕੱਢਾਂਗੀ ਮੈਂ, ਤੇਰੇ ਤੇਰੇ ਤੇ ਬੱਚੇ ਵੀ ਯਾਦ ਰੱਖਣਗੇ। ਇੱਕ ਇੱਕ ਦੋ ਰਹਿ ਗਏ, ਉਹ ਵੀ ਕੱਢਦੇ। ਆਹ ਬਹਾਨੇ ਬਹਾਨੇ ਸੀ ਨਾ, ਆਇਸਤਾ ਮਾਰ ਰਹੀ ਹਾਂ ਉਸੇ। ਹਾਗਾ ਜੀ ਦੱਸੋ ਭਲਾ, ਛੱਤ ਤੇ ਕੱਪੜੇ ਸੁਕਾਉਣ ਗਈ ਮੈਂ, ਆਪਣੀ ਔਰਤ ਦੀ ਗੱਲ ਮੈਂ ਸੁਣਦਾ ਨਾ, ਮੁਹੱਲੇ ਚ ਕੋਈ ਨੀ ਸੁਣਦਾ। ਇਹੀ ਤੂੰ ਮਾਂ ਦੀ ਸੁਣੀ ਹੁੰਦੀ, ਆਈ ਡਰਦਾ ਤੇ ਨਾ। ਦੇਖ ਲੈ ਤੂੰ ਤੇ ਮਾਂ ਦੀ ਸੁਣੀ ਤੇ ਵਾਈਸ ਚਾਂਸਲਰ ਹੋਇਆ ਬੈਠਾ। ਅਸੀਂ ਤੇ ਟਿਕਟੋਕ ਬਣਾਉਂਦੇ ਹਾਂ, ਸਾਡੇ ਫੋਲੋਵਰ ਆ 450 ਇੰਨੇ, ਉਹਨਾਂ ਦੇ ਮੈਨੂੰ ਮੈਸੇਜ ਆਉਂਦੇ ਆ ਨਾ, ਬਸ ਕਰ ਬਸ ਕਰ, ਮਾਸ਼ਾਅੱਲਾ ਮਿਲੀਅਨ ਹੋਣ ਚ 10 ਲੱਖ ਹੀ ਰਹਿੰਦਾ। ਸ਼ਰਮ ਕਰੋ ਤੁਮ, ਲੱਕੀ ਡੀਅਰ ਕੇ 1 ਮਿਲੀਅਨ ਫੋਲੋਵਰਸ ਹੈ। ਉਹਨੂੰ ਤੇ ਅੱਲਾ ਨੇ ਬਣਾ ਕੇ ਵੀ ਤਾਂ ਜਿੰਨ ਹੀ ਭੇਜਿਆ ਇਹਨੂੰ ਤਾਂ। ਜੇ ਤੁਸੀਂ ਯਕੀਨ ਕਰੋ, ਜਦੋਂ ਮੈਂ ਫੜਿਆ ਨਾ, ਮੈਂ ਸਮਝਿਆ ਮੌਤ ਦੇ ਖੂਹ ਦਾ ਜਿੰਨ ਹੈ। ਲਓ ਜੀ ਭੈਣ, ਆਪਸ ਦੀ ਗੱਲ ਜੇ, ਤੁਸੀਂ ਸਿਰਫ ਗੱਲਾਂ ਕਰਨੀਆਂ ਨੇ, ਵੀਡੀਓ ਬਹੁਤ ਅੱਛੀ ਆ ਰਹੀ, ਲਾਈਟਾਂ ਬਹੁਤ ਹੈਵੀ ਲੱਗੀਆਂ ਨੇ। ਮੈਂ ਤੁਹਾਡੇ ਤੋਂ ਕੀ ਨਹੀਂ ਮੰਗਾਇਆ, ਸਿਰੀਆਂ ਮੰਗਾਈਆਂ, ਉਹ ਜਿਹੜੀ ਦੱਸੋ ਨਾ ਬੋਲਦੇ ਕਿਉਂ ਨਹੀਂ, ਸਿਰੀਆਂ ਮੰਗਾਈਆਂ ਮੈਂ, ਦੱਸਦੇ ਕਿਉਂ ਨਹੀਂ, ਗੱਲ ਤਾਂ ਕਰੋ। ਮੈਂ ਕਿਹਾ ਤੁਹਾਡੇ ਜੇ ਕਹੋ ਤਾਂ ਮੈਂ ਤੁਹਾਨੂੰ ਦੱਸਾਂ। ਵੀ ਨਾ ਪੁੱਛ ਰਹੇ ਖਾਲਾ ਜੀ ਤੁਹਾਡੇ ਕਿੰਨੇ ਬੱਚੇ ਆ, ਮੇਰੇ ਬੱਚੇ ਆਗਾ ਜੀ ਦੱਸੋ ਖਾਨ। ਅੱਛਾ ਜੀ, ਆਪ ਮੁਝੇ ਇਹ ਬਤਾਏ ਕਿ ਕਬ ਸੇ ਹੀ ਹਰਕਤ ਹੋ ਰਹੀ ਥੀ? ਸਰ ਇਹ ਤਾਂ ਬੜੇ ਅਰਸੇ ਤੋਂ ਹੋ ਰਹੀ, ਤੁਸੀਂ ਯਕੀਨ ਕਰੋ, ਸਿਰੀਆਂ ਲਿਆ ਲਿਆ ਕੇ ਮੈਂ ਸੁੱਟੀਆਂ ਕਿ ਇਹ ਜਿੰਨ ਚਲਾ ਜਾਏ। ਮੈਂ ਤਾਂ ਜਿੰਨ ਨਹੀਂ ਸਮਝਦਾ ਰਿਹਾ ਨਾ, ਲੈ ਜਿਸ ਜਿੰਨ ਨੂੰ ਤਾਜ਼ੀ ਸਿਰੀ ਮਿਲਣੀ ਉਹ ਜਾਂਦਾ। ਤੂੰ ਹੁਣ ਆ ਗਿਆ ਨਾ, ਮੈਂ ਤੈਨੂੰ ਹੁਣ ਮਸਾਲੇ ਵੀ ਦੇ ਕੇ ਭੇਜ। ਅੱਛਾ ਜੀ, ਫਿਰ ਕਿਉਂ ਆਪ ਸਿਰੀਆਂ ਵੇਖਦੇ ਤੇ ਕਿਆ ਹੁੰਦਾ ਥਾ? ਆਗਾ ਜੀ ਦੱਸੋ ਭਲਾ, ਮੈਨੂੰ ਬੁਖਾਰ ਨਹੀਂ ਚੜਿਆ ਰਿਹਾ, ਜਰਾ ਦੱਸੋ ਕਿ ਮੇਰੀ ਹਾਲਤਾਂ ਕੀ। ਮੈਂ ਕਿਹਾ ਦੱਸੋ ਨਾ ਉਹਨਾਂ ਨੂੰ ਕਿ ਮੈਂ ਇੰਨੀ ਚਿਰ ਬੁਖਾਰ ਨਾਲ ਤਪਦੀ ਰਹੀ ਹਾਂ। ਆਗਾ ਜੀ ਦੱਸੋ ਕਿ ਮੈਂ ਉਹਨੂੰ ਕਿੰਜ ਫੜਿਆ, ਕਿੰਨਾ ਡਰਾਂਦਾ ਸੀ ਮੈਨੂੰ। ਹਾਂਜੀ ਹਾਂਜੀ, ਮੈਨੂੰ ਹਾਰਟ ਅਟੈਕ ਆਉਂਦੇ ਆਉਂਦੇ ਰਿਹਾ, ਦੱਸਦੇ ਕਿਉਂ ਨਹੀਂ ਤੁਸੀਂ? ਇਹਨਾਂ ਨੂੰ ਜੀ ਹਾਰਟ ਅਟੈਕ ਆਉਂਦਾ। ਆਗਾ ਜੀ ਦੱਸੋ ਭਲਾ, ਮੈਂ ਕਿਹਾ ਛੋਟਾ ਗੋਸ਼ਤ ਮੰਗਾ ਮੰਗਾ ਕੇ ਇਹਦੇ ਅੱਗੇ ਸੁੱਟਿਆ ਕਿ ਭੱਜ ਜੇ, ਦੱਸਦੇ ਨਹੀਂ ਕਿ ਤੁਸੀਂ। ਹੁਣ ਛੋਟ ਦੱਸਦਾ ਵੀ ਛੋਟਾ ਗੋਸ਼ਤ ਮੰਗਾਇਆ, ਕਰੇਲੇ ਮੰਗਾਏ, ਲਸਣ ਪਿਆਜ ਮੰਗਾਇਆ। ਤੂੰ ਛੋਟਾ ਗੋਸ਼ਤ ਸੁੱਟਣ ਦੀ ਤੇ ਮੋਟਾ ਗੋਸ਼ਤ ਸੁੱਟ ਮੇਰੇ। ਅੱਛਾ ਤੁਹਾਡੇ ਕੀ ਐਕਸਪ੍ਰੈਸ਼ਨਸ ਹੁੰਦੇ ਹਨ ਤੁਹਾਡੀ ਟਿਕਟੋਕ ਵੀਡੀਓਜ਼ ਵਿੱਚ? ਬਹੁਤ ਮਿੱਟੀ ਹੋ ਗਿਆ, ਯਕੀਨ ਕਰੋ ਮੈਂ ਜਦੋਂ ਇਹਨੂੰ ਫੜਿਆ ਨਾ ਜੀ, ਮੈਂ ਸਮਝਿਆ ਯੂਨੀਵਰਸਿਟੀ 'ਚੋਂ ਡਿਗਰੀ ਲੈਣ ਆਇਆ। ਕੋਈ ਆਈਟਮ ਕਰਕੇ ਦਿਖਾਓ ਜੋ ਆਪਣੀ ਟਿਕਟੋਕ ਵੀਡੀਓਜ਼ ਮੈਂ ਕਰਤੇ ਹੋ। ਨਹੀਂ ਕੁਛ ਵੀ ਨਹੀਂ, ਅਸੀਂ ਸਾਰੀ ਜਗਲੀ ਜਿਹੜੀ ਆ ਕੈਮਰੇ 'ਚ ਪਾਉਂਦੇ ਹਾਂ, ਤੁਹਾਨੂੂੰ ਪਤਾ ਟੈਕਨੀਕ ਜੇ ਕੀ ਕਹਿੰਦੇ ਟੈਕਨੋਲੋਜੀ ਬਹੁਤ ਆ ਗਈ ਆ, ਟੈਕਨੋਲੋਜੀ ਬਹੁਤ ਆ ਗਈ। ਹਾਂ, ਇੰਜ ਕਰੋ ਤੇ ਕੁਛ ਬਣ ਜਾਂਦਾ, ਇੰਜ ਤੇ ਉਹਦੇ ਸਿਰਫ ਅਸੀਂ ਸ਼ੂਟ ਕਰਨੇ ਆ। ਅੱਛਾ, ਬਾਕੀ ਸਾਰਾ ਅਸੀਂ ਅੰਦਰ। ਆਹ ਮੇਰਾ ਐਡੀਟਰ ਵੀ ਆ, ਮੇਰਾ ਕੈਮਰਾਮੈਨ, ਮੇਰਾ ਸਾਲਾ ਵੀ ਆ। 1 ਮਹੀਨਾ ਇਹ ਜਿੰਨ ਬਣਦਾ, 1 ਮਹੀਨਾ ਮੈਂ ਬਣਨਾ। ਔਰ ਇਹੋ ਜਿਹਾ ਤੇਰਾ ਗੈਟਅਪ ਹੈ, ਤੇਰਾ ਮੇਕਅਪ ਹੈ, ਤੇਰਾ ਸੁਰਮਾ ਹੈ, ਤੇਰਾ ਖਾਮਤ ਹੋਣਾ ਚਾਹੀਦਾ ਸੀ। ਓਏ ਆਗਾ ਜੀ, ਮੇਰੇ ਤੋਂ ਜ਼ਿਆਦਾ ਜਿੰਨ ਕਿਸੇ ਨੇ ਨਹੀਂ ਵੇਖੇ, ਮੈਂ ਤੇ ਅੱਖ ਖੋਲੀ ਤੇ ਜਿੰਨ ਵੇਖਿਆ। ਤੇਰੇ ਵਾਲ ਸਾਫ ਸੀ ਉਹ। ਕਿਸ ਕਿਸਮ ਦੀ ਲੜਾਈ ਲੜਨਾ ਸ਼ੁਰੂ ਹੋ ਗਿਆ ਆਪ ਲੋਗ? ਮੰਨਦੇ ਨਹੀਂ ਕਾਨੂੰਨ ਵੀ, ਆ ਪਰਚਾ ਨਹੀਂ ਦਿੰਦਾ ਜਵਾਨਾਂ ਦਾ। ਤੇਰੀ ਬੀਵੀ ਕਹਿੰਦੀ ਇਹ ਤੇ ਪਰਚਾ ਦੇਣਾ। ਜਵਾਨਾ ਕੌਣ ਹੈ ਯਹਾਂ ਪੇ? ਕੌਣ ਉਹ? ਮੈਂ ਜੀ, ਮੈਂ। ਆਗਾ ਜੀ, ਦਫਾ ਕਿਹੜੀ ਲਾਉਣੀ ਇੱਥੇ? ਕਿਉਂ ਜੀ, ਕਿਆ ਹੋਆ? ਐਸਾ ਜੋ ਮੈਨੂੰ ਪੁੱਛ ਰਿਹਾ, ਇਹਦੇ ਤੇ ਦਫਾ ਕਿਹੜੀ ਲਾਉਣੀ ਹੈ? ਉਹ ਮੈਨੂੰ ਵਰਦੀ ਦੇ ਦਾ ਖਾਵਤ ਪਾਣ, ਮੈਂ ਲਾਉਣਾ ਦਫਾ। ਇਹ ਤੇਰੀ ਗੱਲ ਰਿਕਾਰਡ ਹੋ ਗਈ, ਹੁਣ ਮੁਕਰੀ ਨਾ ਇਸ ਗੱਲ। ਉਹ ਜਿੰਨ, ਉਹ ਕਾਕਾ ਜਿੰਨ, ਕਾਕਾ ਜਿੰਨ, ਉਹ ਜਿੰਨਾ, ਉਹ ਤੈਨੂੰ ਐਸ ਐਚ ਓ ਦਲੇਰ ਦੇ ਡੰਡੇ ਦੀ ਤਾਕਤ ਦਾ ਨੀ ਪਤਾ। ਤੈਨੂੰ ਮੈਂ ਚਲੋ ਲੈ ਗਿਆ ਨਾ ਥਾਣੇ, ਇਹ ਥਾਣਾ ਕਿਹੜੇ ਪਾਸੇ ਆਗਾ ਜੀ? ਤੂੰ ਇਹਨੂੰ ਫੜ, ਮੈਂ ਰਕਸ਼ਾ ਲੈ ਕੇ ਆਇਆ। ਖੈਰ, ਅਬ ਇਹ ਪਕੜਾ ਗਿਆ, ਅਬ ਕਿਆ ਕਰੇਂਗੇ ਆਪ ਐਸ ਐਚ ਓ ਸਾਹਿਬ? ਇਹਦੇ ਤੇ ਪਰਚਾ ਦੇਵਾਂਗੇ ਜੀ, ਔਰ ਪੂਰੀ ਰਿਪੋਰਟ ਲਿਖਾਂਗੇ। ਆਗਾ ਜੀ, ਇਹ ਪਰਚਾ ਕਿਵੇਂ ਲਿਖੀਦਾ? ਕੀ ਰੋਲ ਨੰਬਰ ਹੈ ਤੇਰਾ? ਅੱਛਾ ਯਾਰ, ਇਹ ਆਪਕੋ ਵਰਦੀ ਕਿਸਨੇ ਦੀ ਹੈ? ਵਰਦੀ ਮੈਂ ਸ਼ਾਹਨੂਰ ਤੋਂ ਲੈ ਕੇ ਆਇਆ ਜੀ। ਉਹ ਕਿਉਂ? ਮੈਂ ਖੁਦ ਇੱਕ ਟਿਕਟੋਕਰ ਹਾਂ ਜੀ। ਐ ਲਓ, ਲਓ ਜੀ, ਠੀਕ ਹੈ ਜੀ। ਮੈਨੂੰ ਪਹਿਲੇ ਸ਼ੱਕ ਥਾ ਜਦ ਉਹ ਕਹਿ ਰਹਾ ਥਾ ਨਾ, ਕੌਨ ਸੀ ਦਫਾ, ਕੌਨ ਸਾ ਪਰਚਾ। ਹੁਣ ਇਹਦੇ ਅੱਗੇ ਤਾਂ ਮੈਂ ਉਹ ਜਿਹੜੀਆਂ ਸਿਰੀਆਂ ਸੁੱਟੀਆਂ ਜੀ ਜੀ, ਜਿਹੋ ਦੀ ਇਹਦੀ ਰੰਗਤ ਇਹਦੇ ਅੱਗੇ ਬਿਸਕੁਟ ਹੀ ਸੁੱਟਾਂਗਾ।
ناظرین وقت ایک چھوٹے سے بریک کا کہیں مچ جائے گا ابھی ملتے ہیں بریک کے بعد ایسا واقعہ سنانا نہیں ابھی ادھر آئے نہیں ہم یہ فلینک ابھی اسی ڈیڑھ گھنٹے تو چپ بیٹھے چارلی غیروں پہ کرم اوے عقل کو نہ لگ جائے ویلکم بیک ناظرین ناظرین آج سے ہم ایک نیا سیگمنٹ سٹارٹ کر رہے ہیں جس میں ہماری آڈینس پارٹیسپیٹ کرے گی اور ایکٹیولی پارٹیسپیٹ کرے گی اس میں ہم ان کے ساتھ کھیلا کریں گے کامیڈی گیمز جس میں سے آج جو پہلا سیگمنٹ ہے وہ ہے کامن مینز انٹرویو اس میں ہم آڈینس میں سے جو بھی آنا چاہے اور ٹی وی پہ انٹرویو دینا چاہے ہم ان کو کرسی پیش کریں گے اور ان کا انٹرویو کریں گے اور اس کے علاوہ جو ہم آنے والے سیگمنٹس میں کامیڈی گیمز لے کے آ رہے ہیں اس میں ہمارے جو کمیڈینز ہیں جو ہمارا ٹیلنٹ ہے وہ آڈینس کے ساتھ مل کے یہاں گیمز کیا کرے گا اور مجھے یقین ہے کہ آپ لوگوں کا اس کا بہت مزہ آئے گا بالکل تو آئیے آج شروع کرتے ہیں سب سے پہلے ارزا آپ پلیز آڈینس میں سے کسی کو نکالیں جو بھی آج یہاں انٹرویو دینا چاہے کون آنا چاہے گا انٹرویو کے لیے واو واو بہت سے ہاتھ کھڑے ہو گئے سب سے اونچا ہاتھ اس بچے نے کھڑا کیا ہے تو میں اسے بلانا چاہوں آپ پکھے جائے گا تھلے کر لے آ جائیں بھائی پلیز کلیپ کریں جی بہت اچھے ویسے آڈینس سے جن لوگوں نے ہاتھ کھڑے کیتے نا میں تو سوچا جی کرسی چک کے دری بچھا لیے اچھا جی السلام علیکم وعلیکم السلام کیا نام ہے آپ کا سلیمان کیا کرتے ہیں آپ بیٹا سر میں اسٹوڈنٹ کون سی کلاس میں کلاس 9 میں چلیں آپ یہ بتائیں آج آپ نے پورا دن کیا کیا ہمیں انٹرویو دیں سر پورا دن کلاس میں پیریڈس ہوئے سب لیکچرز ہوئے اس کے بعد ہم نے بیٹا صبح اٹھے وہاں سے شروع کرو آنکھ کھلی یہ رات سکول چ سو گیا آپ صبح اٹھے آنکھ کھلی تو کیا دیکھا سر سب سے پہلے تو موبائل دیکھا اچھا جی کیا دیکھا اس بعد ماں پیو کی لڑائی دیکھی کہ وہ 500 ہو گیا اچھا سلمان آپ شروع کریں پلیز صبح آپ اٹھے آنکھ کھلی کیا دیکھا سر سب سے پہلے تو دیکھا روم کو اپنے کے کیسا اٹھے ہی ہے اچھا صبح اٹھتے ہی اپنے روم کو دیکھا کیسا ہے ایک دو دفعہ نا اینو سوتے پہ نو چھڈ کے چلا گیا سی یہ سوتا گراؤنڈ چ سی نا اکھ کھلی دیکھا یار کمرہ کون پا گیا پھر آپ نے کیا کیا کمرے کو نیٹ کیا سب سے پہلے پھر ناشتہ کیا برش نہیں کیا پہلے آپ کچھ بھی کیا فیس منہ ہاتھ بھی دھویا ساریاں شاماں منجی تے رکھ کے سونا یار ان کے کہنے کا مطلب یہ ہے کیا بیڈ سے اٹھے اور آپ واش روم گئے تو پھر برش کیا منہ پہ اچھا آپ واش روم گئے جی پھر آپ نے بے ایمانی کی کیا 10 روپے دیں گوگے کو اچھا بیٹا آپ نے کپڑے چینج کے نہائے بغیر ہی کر لیا پہلے نہایا ہوں پھر کپڑے چینج تو پہلے ہم سے کیوں چھپایا یہ دیکھو کئی باتیں چھپا رہے ہو تم نہانا تو چھپانا ہی ہوتا ہے سر اچھا بتائیں آپ اس کے بعد گنایا بھی ہوتے ہیں نا باتھ روم سنگر بھی ہوتے ہیں نا جی اچھا آپ ہیں باتھ روم سنگر گاتے ہیں آپ لے کے جائیں جی سن کے آئیں اچھا سب سے زیادہ تیری مسکراہٹ ہے کہ 10 اور آ گئے اس کے بعد کیا ہوا نہانے کے بعد جی جی ناشتہ کیا میں نے وہ بھائی کپڑے تو پہن لو یار کہنا ناشتہ کیتا نون تو بعد گلا ہوندا بندہ اچھا نہیں بتائے نا یار آپ کیا کیا مخمسے میں سب لوگ پھر پہلے کپڑے پہنے پہ پھر ناشتہ کیا ٹھیک ہے ناشتہ کر کے اسکول جانے کی یونیفارم خبردار ہے پزل نہ کرو بچہ چھوٹا جی بیٹا اس کے بعد کیا ہوا جی اس کے بعد سر اسکول جانے کی تیاری اسکول چلے گئے نہیں ایک سیکنڈ اسکول جانے کی تیاری کا کیا مطلب ہے کی تیاری مطلب نال چمر پارٹی جانی دیر نال منہ ہاتھ دھویا اس کے بعد پھر مجھے تو یہ ریلائزیشن ہوئی ہے کہ ہم اپنے چھوٹے چھوٹے مومنٹس کتنا مس کر جاتے ہیں بلکہ اکثر اگر سوچنے بیٹھے تو یاد بھی نہیں ہوتا کہ صبح اٹھ کے کیا ہمیں پتہ ہی نہیں چلتا ہم غور ہی نہیں کرتے کتنی بار تو منہ دھو لیا اس کو جی ارزا اچھا اب میں ایک اور پارٹیسپینٹ کو بلانا چاہوں گی ہماری آڈینس سے جو آج بڑا تیار ہو کے آئے ہیں اور بہت ہی زبردست لگ رہے ہیں پوری آڈینس میں بیٹھے ہوئے چمک رہے ہیں سردار صاحب یس یہ ویری گڈ آئیے بابا آج تو ڈریسنگ لکی ڈیئر والی کی تھی
ਅੱਛਾ ਹੱਥ ਇੰਜ ਲਾ ਰਿਹਾ ਵੀ ਸਾਡੇ ਸ਼ੋਅ ਚ ਨਹੀਂ ਏਅਰਪੋਰਟ ਤੇ ਜਾ ਰਿਹਾ ਔਰ ਵੇਖੋ ਟੈਗ ਵੀ ਲੱਗੇ ਲੱਗਦਾ ਲੱਤਾਂ ਵੇਚਣੇ ਲਾਈਆਂ ਅਸਲ 'ਚ ਗੱਲ ਇਹ ਕਿ ਅਸੀਂ ਸਾਰਿਆਂ ਨੇ ਰਲ ਕੇ ਨਾ ਅਤੇ ਪਬਲਿਕ ਨੂੰ ਹਸਾਉਣਾ ਕਿਉਂਕਿ ਮੁਲਕ ਇੰਨਾ ਕੁ ਬਦਹਾਲੀ ਦਾ ਸ਼ਿਕਾਰ ਹੈ ਮਹਿੰਗਾਈ ਦੇ ਵਿੱਚ ਕਿਸੇ ਨੂੰ ਹਾਸਾ ਨਹੀਂ ਆ ਰਿਹਾ ਬਹੁਤ ਹੁਸ਼ਿਆਰੀਆਂ ਜਿਹਦੀ ਵਜ੍ਹਾ ਨਾਲ ਲੋਕ ਚੰਦ ਮਿੰਟ ਵਾਸਤੇ ਹੱਸ ਲੈਂਦੇ ਨੇ ਅਤੇ ਖੁਸ਼ ਹੋ ਜਾਂਦੇ ਨੇ ਅਤੇ ਮੈਂ ਆਪਕੀ ਬਾਤ ਸੇ ਬਹੁਤ ਖੁਸ਼ੀ ਹੋਈ ਲੇਕਿਨ ਯੁਕਤਾਂ ਜਿੰਨੀਆਂ ਮਰਜ਼ੀ ਲਾ ਲੈਣਾ ਜਨਾਬ ਲੇਕਿਨ ਪਬਲਿਕ ਖੁਸ਼ ਹੋਣੀ ਚਾਹੀਦੀ ਹੈ ਜ਼ਿੰਦਾ ਦਿਲ ਜ਼ਿੰਦਾ ਔਰ ਆਪਕੀ ਇਹ ਬਾਤ ਸੁਨਹਿਰੀ ਪੈਰੋਂ ਸੇ ਲਿਖੀ ਜਾਏਗੀ ਆਪਕੀ ਇਸ ਬਾਤ ਕੀ ਬਹੁਤ ਖੁਸ਼ੀ ਹੋਈ ਸੁਣ ਕੇ ਆਪ ਪਸੰਦ ਕਰਤੇ ਹੈ ਹਮਾਰਾ ਸ਼ੋਅ ਲਿਹਾਜ਼ ਹਮਨੇ ਫਿਰ ਵੀ ਨਹੀਂ ਕਰਨਾ ਪਹਿਲੇ ਆਪ ਹਮੇਂ ਯੇ ਬਤਾਏ ਕਿ ਆਪ ਕਈ ਜੋ ਗੈਟਅਪ ਹੈ ਇਹ ਸਾਰਾ ਇਸਕੇ ਪਿੱਛੇ ਕਹਾਣੀ ਕਿਆ ਹੈ ਇਹਦੇ ਪਿੱਛੇ ਕਹਾਣੀ ਇਹੀ ਹੈ ਜੀ ਕਿ ਮੇਰੇ ਇੱਕ ਦੋਸਤ ਨੇ ਡਾਕਟਰ ਸਾਹਿਬ ਅਸੀਂ ਉਹਨਾਂ ਕੋਲ ਚੈੱਕਅਪ ਵਾਸਤੇ ਗਏ ਕਿ ਔਰ ਗਲਤ ਟੀਕਾ ਲਾਤਾ ਉਹਨਾਂ ਨੇ ਬਲੱਡ ਪ੍ਰੈਸ਼ਰ ਕਿਉਂ ਹੁੰਦਾ ਉਹਨਾਂ ਕਿਹਾ ਜੀ ਖੁਸ਼ੀ ਦਾ ਜਾਣਾ ਕੋਈ ਜ਼ਰੀਆ ਪੈਦਾ ਕਰੋ ਅਤੇ ਮੈਂ ਕਿਹਾ ਜੀ ਕੀ ਐਂਟਰਟੇਨਮੈਂਟ ਕਰੀਏ ਉਹਨਾਂ ਕਿਹਾ ਜੀ ਬਿਲਕੁਲ ਉਸ ਤੋਂ ਬਾਅਦ ਫਿਰ ਭੰਗੜੇ ਦਾ ਦਿਨ 'ਚ ਆਇਆ ਕਿ ਮੇਰੇ ਉਸਤਾਦ ਦਲੇਰ ਮਹਿੰਦੀ ਸਾਹਿਬ ਸਨ ਅਤੇ ਉਹ ਭੰਗੜਾ ਕਰਦੇ ਮੈਂ ਭੰਗੜਾ ਉਹਨਾਂ ਦਾ ਬਹੁਤ ਸੁਣਦਾ ਸਾਂ ਮੇਰਾ ਨਾਸਿਰ ਵਿਰਾਜ ਨਾਂ ਜੀ ਪਾਕਿਸਤਾਨੀ ਦਲੇਰ ਮਹਿੰਦੀ ਦੇ ਨਾਂ ਤੋਂ ਮੇਰਾ ਮਸ਼ਹੂਰ ਹੈ ਪਾਕਿਸਤਾਨੀ ਦਲੇਰ ਮਹਿੰਦੀ ਇਹਨਾਂ ਨੂੰ ਪਤਾ ਵੀ ਉਹਨੇ ਕਿਹੜਾ ਹੁਣ ਇੱਥੇ ਆਉਣਾ ਜੋ ਮਰਜ਼ੀ ਗਾਈ ਜਾਵੇ ਅੱਛਾ ਤੁਸੀਂ ਉਹਨਾਂ ਦੇ ਬਾਕਾਇਦਾ ਸ਼ਾਗਿਰਦ ਹਾਂਜੀ ਇਹ ਤਾਰਕ ਤਾਫੂ ਸਾਹਿਬ ਦੇ ਨਾਲ ਮੇਰੀ ਉਹਨਾਂ ਦੇ ਘਰ ਸ਼ਾਗਿਰਦੀ ਹੋਈ ਸੀ ਅੱਛਾ ਹਾਂਜੀ ਬਾਕਾਇਦਾ ਤੌਰ ਦੇ ਉੱਤੇ ਦਰਅਸਲ ਨਾ ਉਹ ਪਾਕਿਸਤਾਨ ਆਏ ਸਨ ਜੀ ਜੀ ਇਹਨਾਂ ਨੇ ਕਿਤੇ ਪਿੱਛੋਂ ਗਿਆ ਉਸਤਾਦ ਜੀ ਉਹਨੇ ਕਿਹਾ ਕੌਣ ਆ ਤੇ ਪੱਕਾ ਆਪਨੇ ਅਬ ਹਮੇ ਕੁਛ ਗਾ ਕੇ ਸੁਣਾਣਾ ਹੈ ਉਨਕਾ ਰਾਜਾ ਮੀਆਂ ਛੱਡ ਦੋ ਯਾਰੀ ਚੰਗੀ ਨੀਜੇ ਇਸ਼ਟ ਬਿਮਾਰੀ ਰਾਜਾ ਮੀਆਂ ਛੱਡ ਦੋ ਯਾਰੀ ਚੰਗੀ ਨੀਜੇ ਇਸ਼ਟ ਬਿਮਾਰੀ ਇਸ਼ਟ ਨਾ ਛੱਡਦਾ ਕੁਛ ਵੀ ਪੱਲੇ ਹੋ ਗਈ ਤੇਰੀ ਬੱਲੇ ਬੱਲੇ ਹੋ ਬੱਲੇ ਹੋ ਗਈ ਤੇਰੀ ਬੱਲੇ ਬੱਲੇ ਹੋ ਜਾਊਗੀ ਬੱਲੇ ਬੱਲੇ ਆਹਾ ਚਿਕਨਕ ਚਿਕਨਕ ਆਹਾ ਚਿਕਨਕ ਚਿਕਨਕ ਆਹਾ ਚਿਕਨਕ ਚਿਕਨਕ ਪਲੀਜ਼ ਤਸ਼ਰੀਫ ਰੱਖੇ ਬਹੁਤ ਖੂਬ ਜੀ ਬਹੁਤ ਖੂਬ ਮੁਝੇ ਬਿਲਕੁਲ ਐਸੇ ਲੱਗਾ ਕਿ ਦਲੇਰ ਮਹਿੰਦੀ ਸਾਹਿਬ ਹੈ ਲੇਕਿਨ ਉਹਨੇ ਆਨਲਾਈਨ ਆਰਡਰ ਕਰਕੇ ਮੰਗਾਇਆ ਏਦਾਂ ਦਾ ਸਿੰਗਰ ਨਾ ਇੱਕ ਅੰਤਰੇ ਤੋਂ ਬਾਅਦ ਆਵਾਜ਼ ਆਉਂਦੀ ਹੁੰਦੀ ਆ ਉਹ ਕਾਲਰ ਛੱਡੋ ਕਿਹੜਾ ਪਿੱਛੋਂ ਜਬ ਆਪਨੇ ਉਨਕੀ ਸ਼ਾਗਿਰਦੀ ਇਖਤਿਆਰ ਕੀ ਤੋ ਆਪਨੇ ਉਹਨੇ ਸੁਣਾਇਆ ਥਾ ਯਹੀ ਅੱਲਾਹ ਦੀ ਕਸਮ ਨਹੀਂ ਸੁਣਾਇਆ ਮੈਨੂੰ ਲੱਗਦਾ ਦਲੇਰ ਮਹਿੰਦੀ ਸਾਹਿਬ ਕੋ ਜਦੋਂ ਇਹਨਾਂ ਨੇ ਸਿੱਖਿਆ ਨਾ ਉਦੋਂ ਉਹਨਾਂ ਨੂੰ ਵੀ ਸੀ ਆਉਂਦਾ ਇੱਕ ਵਾਰ ਹੋ ਜਾਏ ਪਲੀਜ਼ ਆ ਨਹੀਂ ਉਹ ਬਸ ਕਰੇ ਯਾਰ ਉਹ ਲੈ ਗਈ ਸਾਡਾ ਦਿਲ ਕੱਢ ਕੇ ਦਿਲ ਕੱਢ ਕੇ ਦਿਲ ਕੱਢ ਕੇ ਜਦੋਂ ਮੋਰਾ ਵਾਂਗੋ ਪਹਿਲਾਂ ਪਾਇਆ ਉਹ ਲੈ ਗਈ ਸਾਡਾ ਦਿਲ ਕੱਢ ਕੇ ਦਿਲ ਕੱਢ ਕੇ ਦਿਲ ਕੱਢ ਕੇ ਜਦੋਂ ਮੋਰਾ ਵਾਂਗੋ ਪਹਿਲਾਂ ਪਾਇਆ ਸਾਡੇ ਦਿਲ ਤੇ ਚਲਾਇਆ ਸਾਨੂੰ ਕੱਟਿਆ ਸਾਨੂੰ ਕੱਟਿਆ ਸਾਨੂੰ ਕੱਟਿਆ ਵਾਂਗ ਕਸਾਇਆ ਤੇ ਬਹਿ ਗਏ ਅਸੀਂ ਦਿਲ ਪੜ ਕੇ ਜਦੋਂ ਮੋਰਾ ਵਾਂਗੋ ਨਾ ਤੁਸੀਂ ਮੋਰਾਂ ਦਾ ਲਿਆ ਪਹਿਲਾਂ ਤੁਸੀਂ ਬੱਕਰੀ ਵਾਲੀਆਂ ਪਾਈ ਅੱਛਾ ਤੁਸੀਂ ਸਮੇਂ ਜੋ ਭੰਗੜਾ ਪਾਉਣ ਡੇ ਸੀ ਉਹ ਬੂਟ ਇੱਕ ਨੰਬਰ ਛੋਟੇ ਆ ਜੁੱਤੀ ਲੱਗਦੀ ਤੁਹਾਡਾ ਉਹ ਬੋਲ ਮੈਨੂੰ ਲੜ ਗਿਆ ਜਿਹੜਾ ਕਿਹੜਾ ਸਾਡੇ ਦਿਲ ਤੇ ਜੁੱਤੀਆਂ ਚਲਾ ਥੈਂਕ ਯੂ ਵੈਰੀ ਮਚ ਜੀ ਬਹੁਤ ਮਜ਼ਾ ਆਇਆ ਬਹੁਤ ਆਏ ਆਏ ਆਤੇ ਜਾਤੇ ਅਸੀਂ 50 ਕਰਕੇ ਇਹੋ ਜਿਹਾ ਬੰਦਾ ਪੈਟਰੋਲ ਪੰਪ ਤੇ ਹੁੰਦਾ ਕੋਈ ਟੈਂਕੀ ਫੁੱਲ ਕਰਾਏ ਨਾ ਭੰਗੜਾ ਪਾਉਂਦਾ ਨਾਜ਼ਰੀਨ ਇਹ ਤਾਂ ਅੱਜ ਕਾ ਸ਼ੋਅ ਇਨਸ਼ਾਅੱਲਾ ਆਪਸੇ ਮੁਲਾਕਾਤ ਹੋਗੀ ਨੈਕਸਟ ਸ਼ੋਅ ਮੇਂ ਆਪਣਾ ਬਹੁਤ ਸਾ ਖਿਆਲ ਰੱਖੀਏਗਾ ਅੱਲਾਹ ਹਾਫਿਜ਼